अच्छा है, इसमें बच्चन भी ठीक है, इसका पता नहीं चलता। कपड़ा बास्केट छोड़ देता फिर मैं इधर उधर गया हूँ, लेकिन जब उधर बारी आ गई ये खाली है यार C7 का पैनल रही राती आया ना वाइट कलर का, लेकिन चीज़ ये बड़ा पायदार चीज़, ओके और आप तो ऑलरेडी कर रहे हैं। चलिए कटे स्मार्ट। सही है। सिर्फ हमें ना यूनिट दे नहीं यार ये राती है हाँ ये दुकान पे नहीं पहुंचे वो भी थे आसम की दुकान पे और यार जा चक के ले आसम ਨੂੰ ਕਹਾ ਜਿਹੜਾ ਹਸਨ ਵਾਲਾ ਦਾ ਮੋਬਾਈਲ ਸਮਾਨਾ ਦਾ ਹੈ ਨਾ ਜ਼ੁਬੈਰ ਵਾਲਾ ਦਾ ਸਮਾਨ ਉਹ ਚੱਕ ਲੈ ਜਾ ਜਲਦੀ ਆ ਮਿੰਟ ਮਾਰ ਕੇ ਆ ਇਹ ਗੋਸ਼ਤ ਵਾਲਾ ਬੈਠਾ ਨਹੀਂ ਉਹਦੇ ਨਾਲ ਦੁਕਾਨ ਹੈ ਐਚ&ਡ ਦੀ ਜਿਹੜੇ ਕੇ ਨਾਲ ਵਾਲੇ ਐਚ&ਡ ਦੀ ਐਲਸੀਡੀ ਕਰ ਸਾਨੂੰ ਸਾਰੇ ਹੀ ਪਤਾ ਸਾਰੇ ਹੀ ਪਤਾ ਚੜਿਆ ਜਾਂ ਨਹੀਂ ਚੜਿਆ ਸਰ ਬਸ ਤੁਸੀਂ ਜੋ ਕਹਿ ਦੇਣਾ ਬਸ ਠੀਕ ਆ अच्छा उस तो बाद अगे दो X4C ਦੀ ਐਲਸੀਡੀ ਇਹ ਨਵਾਂ ਮਾਡਲ ਆਇਆ ਤੇ 16 ਪਿਨ X4C ਵਾਲਾ ਸ਼ੰਕਰ ਦੋ ਵਾਰੀ ਗਿਆ ਜੇ ਉਹਦਾ ਪ੍ਰਾਈਮ ਹੀ ਲੈਣਾ ਮੈਂ ਕਿਹਾ ਜੇ 7 ਫਿਰ ਪ੍ਰਾਈਮ ਵਾਲਾ ਮਿਜਾ ਜੀ ਓਏ ਮੈਂ ਤੈਨੂੰ ਦੋ ਆਈ ਵਾਰੀ ਕਾਰ ਨਹੀਂ ਤਾਂ ਜਿਹੜੀ ਬਾਹਰ ਖੜੀ ਇਹਦੀ ਸਾਰਾ ਐਲਸੀਡੀ ਹੋ ਗਿਆ ਦਾ ਆ ਵਧੀਆ ਦਾ ਪਰ ਦੇ ਦੇਣਾ ਹੈ ਅੱਧਾ ਹੀ ਹੈ ਨਹੀਂ ਪਤਾ ਕੋਈ ਟੈਨਸ਼ਨ ਨਾ ਲਵੇ ਬਾਲਟੀ ਨੂੰ ਨਾ ਗਿਆ ਹਾਂ ਹਾਂ ਇਹ 160 ਨੰਬਰ ਡੱਬਾ ਹੈ ਸ਼ਾਦਾ ਸੁੱਕਾ ਪਿਆ ਕਦੋਂ ਆਇਆ ਸੁਬਾ ਸੁੱਤਾ ਹੋਣਾ ਤੇ ਅਸਲ ਦੀ ਗੱਡੀ 'ਚ ਸਮਾਨ ਹੋਣਾ ਅੱਲਾਹ ਕਰੇ ਨਵੀਰ ਕਹਿੰਦਾ ਕਿ ਵਾਹ ਦਾ ਬੰਦਾ ਜਦੋਂ ਮੈਨੂੰ ਦੇਖਿਆ ਤਾਂ ਮੈਨੂੰ ਬੁਖਾਰ ਹੋ ਗਿਆ ਆਜੀ ਇੱਕ ਹੋਰ ਤਾਂ ਗੱਲ ਸੁਣਾਵਾਂ ਇੱਕ ਗਰੀਬ ਬੰਦੇ ਕੋਲ ਆਇਆ 1,30,000 ਰੁਪਇਆ ਦੁਕਾਨਦਾਰ ਕੋਲ ਇੱਕ ਬੰਦੇ ਨੇ ਸਾੜ ਪੱਕੇ ਹੀ ਉਹਨੂੰ ਸਮਾਨ ਲੈ ਕੇ ਲਾਹੌਰੋਂ ਜਾ ਕੇ ਉਹ ਦਾਦੀ ਕਸਮੇ ਰੋਣ ਵਾਲਾ ਉਹ ਗਰੀਬ ਨੂੰ ਸਮਾਨ ਲਾ ਦਿੱਤਾ ਉਹਨੇ ਕਿਹੜਾ ਕੱਟੀ ਲਾਈ ਹੈ ਵਿੱਚ ਮੱਟੀ ਦਾ ਮੈਂ ਨਹੀਂ ਆ ਵੀ ਲਿਖੀ ਕੀਤਾ ਹੈ ਇੱਕ ਸੇਲਮੈਨ ਨਾਲ ਲਿਆ ਕੇ ਗਰੀਬ ਦੁਕਾਨਦਾਰ ਦੀ ਉਹ ਕਿਹਾ ਉਹ ਸਮਝ ਲਓ ਆਣ ਦੇ ਕੋਈ ਦੁਕਾਨ ਵੇਚੇ ਵੀ ਨਾ ਉਹਨਾਂ ਕਹਿੰਦਾ ਭਾਈਆ ਸਮਾਨ ਲਿਆ ਆ ਵੀ ਥੋੜੇ ਅਸੀਂ ਨਹੀਂ ਹੈਲੋ ਇਹਨਾਂ ਅੱਛੇ ਮਾਨ ਹਾਂ ਬਹੁਤ ਅੱਛਾ ਥਾਲ ਪਕਿਆ ਮੈਂ ਆ ਗਿਆ ਦਸਤੀ ਹੈ ਵੀ ਰਾਈ ਉਹ ਬੰਦਾ ਰਾਈਆਂ ਦਾ ਫੈਟ ਤੇ ਤੂੰ ਅਸੀਂ ਜਨਵਨ ਬਗਾਰਾ ਜੀ ਇੱਥੋਂ ਫਤਿਹ ਸਰੋਵਰ ਆ ਗਿਆ ਜਾਰੀ। ਅੱਲਾ ਸ਼ੇਪ ਗੱਲ ਕਰਾਈ ਬੜੇ ਦਿਨਾਂ ਬਾਅਦ ਵਾਪਸ ਆਏ ਸੀ ਆਏ ਆਏ ਬੱਕਰੋ। ਵਾਲੀ ਕਲਰ ਸ਼ਰਮ ਭਾਈ ਨਾ M50 ਕਿਹੜਾ ਵਾ M50 ਮੀਆਂ ਸਾਹਿਬ ਉਹ ਬੰਦੇ ਇਤਨਾ ਸਾਲ ਪੱਕਿਆ ਇਹ ਸਵਾਦ ਹਾਂ ਯਾਰ ਇੱਕ ਨੰਬਰ ਡੱਬਾ ਓਏ ਹਾਈ ਫਾਈ ਭਾਈ ਪਰਲੇ ਪਰੇ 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 ਨਾਮੇ ਕੰਟੀਨ ਹੈਗਾ ਇੱਥੇ ਦੇ ਲਾ ਜਾ ਕਰੀ ਆ ਆ ਕੀ ਪ੍ਰੋਗਰਾਮ ਹੈ ਤੇ ਜੇ ਤੂੰ ਕਾਲ ਕੀਤੀ ਦੀ ਮੁਰਗੇ ਦੀ ਉਹਦਾ ਕੀ ਨਹੀਂ ਇਹ ਜ਼ਿੰਮੇਦਾਰ ਬਤਾਓ ਕਰੋੜੇ ਲੋ ਇਹ ਚੋਰੀ ਭੈਣ ਜੋ ਫਾਲਾ ਕਰੋੜਾ ਤੈਨੂੰ ਕਿਸੇ ਨੇ ਮੈਂ ਖਵਾਵਾਂਗਾ ਸਪੈਸ਼ਲ ਇਹ ਲੋਕ ਹੋ ਗਿਆ ਹੋਵੇ ਮੀਆਂ ਸਾਹਿਬ ਪਤਾ ਨਹੀਂ ਕਰੋੜੇ ਹੋਣਗੇ ਜਨਾਬ ਦੀ ਜ਼ਿੰਦਗੀ ਇਹ ਐ ਲੋਕ ਕੀ ਹੋ ਗਿਆ ਐਵੇਂ ਛਿੱਟਾ ਸਿੱਟੇਗਾ ਐਵੇਂ ਚੋਵੇ ਨਾ ਜਾਵੇ ਤਾਂ ਥੱਲੇ ਤੱਕ ਦੀ ਗਾਰੰਟੀ ਹੈ ਐਵੇਂ ਲੈ ਪਤਾ ਲੈ ਕਰੋ ਕਰ ਲਾਂਗੇ ਯਾਰ ਮਤਲਬ ਬਣਾਉਂਦੇ ਕਿਸੇ ਯਾਰ। ਟੈਨਸ਼ਨ ਲੈਣੀ ਹੁਣ ਵੀ ਬੜੀ ਜ਼ਿਆਦਾ ਕੱਟੇ ਦੇ ਹਾਂ ਵਾਹ